ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਨਵੀਂ ਸੂਚਨਾ ਨਿਕਲ ਕੇ ਆਈ ਹੈ, ਜਨਤਕ ਨੋਟਿਸ ਜਾਰੀ ਕੀਤਾ ਗਿਆ। ਇਹ ਜਾਰੀ ਕੀਤਾ ਗਿਆ ਇਸ਼ਤਿਹਾਰ 6/23 ਨੂੰ ਲੈ ਕੇ, ਜਿਹਦੇ ਵਿੱਚ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ ਪੋਸਟ ਸੀਗੀ। ਕਾਫੀ ਪੋਸਟਾਂ ਸੀਗੀਆਂ ਇਹਦੀਆਂ, ਗਰੁੱਪ ਬੀ ਦੀ ਪੋਸਟ ਹੈਗੀ ਆ ਇਹ। ਤੇ ਇਹਦੀ ਲਿਖਤੀ ਪ੍ਰੀਖਿਆ ਤੋਂ ਬਾਅਦ ਜਿਹੜੇ ਕੈਂਡੀਡੇਟ ਆ ਫਰਦਰ ਟਾਈਪਿੰਗ ਲਈ ਸੱਦੇ ਗਏ ਆ। ਤੇ ਟਾਈਪਿੰਗ ਟੈਸਟ ਜਿਹੜਾ ਲਿਆ ਜਾ ਰਿਹਾ ਉਹ 30/11 ਉਮੀਦਵਾਰਾਂ ਦਾ ਮਿਤੀ 30/11/24, 1/12/25 ਤੇ 2/12/25। ਇਹ ਜਿਹੜਾ 30/11/24 ਆ, ਇੱਥੇ 25 ਪੜ੍ਹਿਆ ਜਾਵੇ ਜੀ, ਇੱਥੇ ਕੋਈ ਕਲੈਰੀਕਲ ਮਿਸਟੇਕ ਇਹਨਾਂ ਕੋਲੋਂ ਹੋ ਗਈ ਆ। ਤਾਂ 30 ਨਵੰਬਰ, 1 ਦਸੰਬਰ ਤੇ 2 ਦਸੰਬਰ 3 ਦਿਨ ਟਾਈਪਿੰਗ ਟੈਸਟ ਜਿਹੜਾ ਹੋਣਾ। ਪੰਜਾਬੀ ਅਤੇ ਅੰਗਰੇਜ਼ੀ ਟਾਈਪ ਟੈਸਟ ਕਰਵਾਇਆ ਜਾ ਰਿਹਾ। ਲਿਖਤੀ ਪ੍ਰੀਖਿਆ ਵਿੱਚ ਸਫਲ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਉਹ ਨੈਕਸਟ ਈਅਰ ਬੀ ਵਿੱਚ ਉਹਨਾਂ ਦੀ ਕੱਟ ਆਫ ਲਿਖਤੀ ਪ੍ਰੀਖਿਆ ਵਿੱਚ ਪ੍ਰਾਪਤ ਅੰਕ ਅਨੁਸਾਰ ਟਾਈਪ ਟੈਸਟ ਲਈ ਹਾਜ਼ਰ ਹੋਣ। ਤਾਂ ਜੀ ਇੱਥੇ ਦੱਸਿਆ ਗਿਆ ਕਿ ਜਿਹੜੀ ਜਨਰਲ ਕੈਟੇਗਰੀ ਆ ਉਹਦੇ ਮੇਲ ਦੀ ਜਿਹੜੀ ਕੱਟ ਆਫ ਗਈ ਆ ਉਹ 76.75 ਅੰਕ ਜਾਂ ਇਸ ਤੋਂ ਵੱਧ ਕੈਂਡੀਡੇਟ ਸੱਦੇ ਗਏ ਆ। ਤੇ 286 ਕੈਂਡੀਡੇਟ ਟੋਟਲ ਸੱਦੇ ਇਹਨਾਂ ਨੇ। ਉਸ ਤੋਂ ਬਾਅਦ ਫੀਮੇਲ ਜਨਰਲ ਦੀ ਗੱਲ ਕਰੀਏ ਤਾਂ 76.25 ਜਾਂ ਇਹ ਤੋਂ ਵੱਧ ਅੰਕ ਜੇ ਤੁਹਾਡੇ ਹੈਗੇ ਆ ਤਾਂ 148 ਕੈਂਡੀਡੇਟ ਇਹਦੇ ਸੱਦੇ ਗਏ ਆ। ਠੀਕ ਹੈ ਜੀ। ਤਾਂ ਇੱਦਾਂ ਕਰਕੇ ਜਿਵੇਂ EWS ਮੇਲ ਦਾ 72 ਤੇ ਫੀਮੇਲ ਦਾ 69.75। ਬਾਕੀ ਕੈਟੇਗਰੀਜ਼ ਦਾ ਤੁਸੀਂ ਸਾਰਾ ਚੈੱਕ ਕਰ ਲੈਣਾ। ਉਸ ਤੋਂ ਬਾਅਦ ਜੀ ਨੈਕਸਟ ਜੇ ਗੱਲ ਕਰੀਏ ਕੱਟ ਆਫ ਤੋਂ ਬਾਅਦ, ਨੈਕਸਟ ਜੇ ਗੱਲ ਕਰੀਏ ਇੰਸਟਰਕਸ਼ਨਸ ਦੀ, ਤਾਂ ਟਾਈਪ ਟੈਸਟ ਤੇ ਬੁਲਾਏ ਜਾਣ ਜਾਂ ਹਾਜ਼ਰ ਹੋਣਾ ਉਮੀਦਵਾਰ ਦਾ ਸੰਬੰਧਿਤ ਅਸਾਮੀ ਤੇ ਨਿਯੁਕਤੀ ਲਈ ਅਧਿਕਾਰ ਨਹੀਂ ਬਣ ਜਾਂਦਾ। ਟਾਈਪ ਟੈਸਟ ਕੁਆਲੀਫਾਈਂਗ ਨੇਚਰ ਦਾ ਟੈਸਟ ਹੈ। ਇਸ ਟੈਸਟ ਵਿੱਚ ਪੰਜਾਬੀ ਅਤੇ ਅੰਗਰੇਜ਼ੀ ਦੇ ਟਾਈਪ ਟੈਸਟ ਵਿੱਚ ਕੁਆਲੀਫਾਈ ਹੋਣ ਵਾਲੇ ਉਮੀਦਵਾਰਾਂ ਵਿੱਚੋਂ ਹੀ ਨਤੀਜਾ ਬਣਾਇਆ ਜਾਣਾ ਹੈ। ਠੀਕ ਹੈ ਜੀ। ਤਾਂ ਟਾਈਪ ਟੈਸਟ ਵਿੱਚ ਕੱਟ ਆਫ ਅਨੁਸਾਰ ਬੁਲਾਏ ਜਾਣ ਵਾਲੇ ਉਮੀਦਵਾਰਾਂ ਦੀ ਲਿਸਟ ਨੈਕਸਚਰ ਸੀ ਰਾਹੀਂ ਨਾਲ ਨੱਥੀ ਕੀਤੀ ਜਾਂਦੀ ਹੈ। ਤਾਂ ਨੈਕਸਚਰ ਸੀ ਦੇ ਵਿੱਚ ਲਿਸਟ ਦਿੱਤੀ ਗਈ ਹੈ ਕਿਹੜੇ ਕਿਹੜੇ ਕੈਂਡੀਡੇਟ ਸੱਦੇ ਗਏ, ਉਹਨਾਂ ਦੀ ਬਾਏ ਨੇਮ ਬਾਏ ਰੋਲ ਨੰਬਰ ਜਿਹੜੀ ਲਿਸਟ ਹੈਗੀ ਹੈ। ਉਸ ਤੋਂ ਬਾਅਦ ਜੀ ਇਸ ਟਾਈਪ ਟੈਸਟ ਵਿੱਚ ਕਿਸੇ ਵੀ ਗੈਰ ਹਾਜ਼ਰ ਉਮੀਦਵਾਰ ਨੂੰ ਕੋਈ ਦੂਜਾ ਮੌਕਾ ਨਹੀਂ ਦਿੱਤਾ ਜਾਵੇਗਾ। ਇਸ ਚੀਜ਼ ਦਾ ਧਿਆਨ ਰੱਖਣਾ ਜੀ। ਠੀਕ ਹੈ ਜੀ। ਤੇ ਜਿਹੜੇ ਦਿਵਿਆਂਗ ਕੈਂਡੀਡੇਟ ਨੇ ਜਾਂ ਫਿਰ ਜਿਹੜੇ ਅੰਗਹੀਨ ਉਮੀਦਵਾਰ ਨੇ, ਉਹਨਾਂ ਲਈ ਜਿਹੜੀਆਂ ਪਰਸੋਨਲ ਵਿਭਾਗ ਵੱਲੋਂ ਜਾਰੀ ਹਦਾਇਤਾਂ ਹੁੰਦੀਆਂ ਨੇ, ਉਹਦੇ ਅਨੁਸਾਰ ਜਿਨ੍ਹਾਂ ਉਮੀਦਵਾਰਾਂ ਵੱਲੋਂ ਟਾਈਪਿੰਗ ਟੈਸਟ ਵਿੱਚ ਪੂਰਨ ਛੋਟ ਪ੍ਰਾਪਤ ਕੀਤੀ ਜਾਣੀ ਹੈ, ਉਹ ਉਮੀਦਵਾਰ ਪੂਰਨ ਛੋਟ ਲੈਣ ਸੰਬੰਧੀ ਆਪਣੇ ਜ਼ਿਲ੍ਹੇ ਦੇ ਸਿਵਲ ਸਰਜਨ ਤੋਂ ਤਸਦੀਕ ਕਰਵਾਉਣ ਉਪਰੰਤ ਪ੍ਰਤੀ ਬੇਨਤੀ ਸਮੇਤ ਅਸਲ ਸਰਟੀਫਿਕੇਟ ਬੋਰਡ ਵਿਖੇ 28/12/25 ਸ਼ਾਮ 4 ਵਜੇ ਤੱਕ ਦਸਤੀ ਪੇਸ਼ ਕਰਨਗੇ ਅਤੇ PDF ਫਾਰਮੈਟ ਵਿੱਚ ਇੱਕ ਕਾਪੀ ਬੋਰਡ ਦੀ ਈਮੇਲ ID ਤੇ ਜਿਹੜੀ ਈਮੇਲ ID ਦਿੱਤੀ ਹੈ ਇਹਤੇ ਭੇਜਣੀ ਯਕੀਨੀ ਬਣਾਈ ਜਾਵੇ। ਨਾਲ ਨੱਥੀ ਪੱਤਰ ਅਨੁਸਾਰ ਬੈਂਚਮਾਰਕ ਡਿਸੇਬਿਲਿਟੀ ਵਾਲੇ ਹਰ ਉਮੀਦਵਾਰ ਨੂੰ ਟਾਈਪ ਟੈਸਟ ਵਿੱਚ ਹਰ 10 ਮਿੰਟਾਂ ਪਿੱਛੇ ਟਾਈਪ ਟੈਸਟ ਵਿੱਚ 3 ਮਿੰਟ 20 ਸਕਿੰਟ ਦਾ ਵਾਧੂ ਸਮਾਂ ਦਿੱਤਾ ਜਾਣਾ। ਠੀਕ ਹੈ ਜੀ। ਤਾਂ ਜਿਹੜੇ ਬੈਂਚਮਾਰਕ ਡਿਸੇਬਿਲਿਟੀ ਵਾਲੇ ਨੇ ਉਹਨਾਂ ਨੂੰ ਐਕਸਟਰਾ ਟਾਈਮ ਜਿਹੜਾ ਮਿਲੇਗਾ। ਠੀਕ ਹੈ ਜੀ। ਤੇ ਇਹ ਕੇਵਲ ਟਾਈਪ ਟੈਸਟ ਵਿੱਚ ਬੁਲਾਏ ਜਾਣ ਵਾਲੇ ਉਮੀਦਵਾਰਾਂ ਲਈ ਟਾਈਪ ਟੈਸਟ ਸ਼ੈਡਿਊਲ ਹੈ। ਲੋੜ ਅਨੁਸਾਰ ਟਾਈਪ ਟੈਸਟ ਲਈ ਹੋਰ ਉਮੀਦਵਾਰਾਂ ਨੂੰ ਵੀ ਬੁਲਾਇਆ ਜਾ ਸਕਦਾ। ਠੀਕ ਹੈ ਜੀ। ਜਿਨ੍ਹਾਂ ਨੂੰ ਘਟਦੇ ਦਿਖੇ ਕੈਂਡੀਡੇਟ ਤਾਂ ਹੋਰ ਵੀ ਬੁਲਾਏ ਜਾ ਸਕਦੇ ਆ। ਠੀਕ ਹੈ। ਵੈਸੇ ਪਹਿਲਾਂ ਹੀ ਇਹਨਾਂ ਨੇ ਵੱਧ ਬੁਲਾਏ ਹੋਣੇ ਆ, ਬਾਕੀ ਜੇ ਕੋਈ ਫਰਦਰ ਇੰਸਟਰਕਸ਼ਨ ਆਈ ਉਹ ਵੀ ਇਹ ਦੱਸਣਗੇ ਜੀ। ਤੇ ਇਹ ਲਿਸਟਾਂ ਦਿੱਤੀਆਂ ਹੋਈਆਂ ਨੇ ਜੀ ਨੈਕਸਚਰ ਸੀ ਦੇ ਵਿੱਚ। ਠੀਕ ਹੈ। ਇਹਦੇ ਵਿੱਚ ਤੁਹਾਡੇ ਰੋਲ ਨੰਬਰ, ਨੇਮ, ਫਾਦਰ ਨੇਮ, ਡੇਟ ਆਫ ਬਰਥ, ਕੈਟੇਗਰੀ ਤੇ ਜੈਂਡਰ ਦਿੱਤਾ ਹੋਇਆ। ਠੀਕ ਹੈ ਜੀ। ਤਾਂ ਇਹ ਲਿਸਟਾਂ ਹੈਗੀਆਂ ਜੀ। ਠੀਕ ਹੈ। ਤੇ ਇਹ ਤੁਸੀਂ ਚੈੱਕ ਕਰ ਲੈਣੀ ਹੈ ਜੀ, ਦੇਖ ਲੈਣਾ ਸਾਰਿਆਂ ਨੇ। ਤੇ ਉਸ ਤੋਂ ਬਾਅਦ ਜੀ ਜੇ ਗੱਲ ਕਰੀਏ ਹੁਣ ਟਾਈਪਿੰਗ ਟੈਸਟ ਦੀ, ਤਾਂ ਟਾਈਪਿੰਗ ਟੈਸਟ ਜਿਹੜਾ ਹੋਏਗਾ ਤੁਹਾਡਾ, ਠੀਕ ਹੈ, ਉਹਦੇ ਸੰਬੰਧੀ ਜਿਹੜਾ ਐਡਮਿਟ ਕਾਰਡ ਆ ਤੁਹਾਡੇ ਉਹ ਜਨਰੇਟ ਹੋਣਗੇ। ਐਡਮਿਟ ਕਾਰਡ ਤੇ ਹੀ ਤੁਹਾਨੂੰ ਜਿਹੜਾ ਟਾਈਮ ਮਿਲੇਗਾ ਤੇ ਜਗ੍ਹਾ ਮਿਲੇਗੀ ਕਿੱਥੇ ਤੁਸੀਂ ਪਹੁੰਚਣਾ ਟਾਈਪਿੰਗ ਟੈਸਟ ਦੇ ਲਈ। ਤਾਂ ਉਮੀਦ ਲਾਈ ਜਾ ਰਹੀ ਹੈ ਵੀ ਪਟਿਆਲਾ ਵਿਖੇ ਹੀ ਜਿਹੜਾ ਟਾਈਪਿੰਗ ਟੈਸਟ ਜਿਹੜਾ ਹੋਣਾ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਠੀਕ ਹੈ। ਕਿਉਂਕਿ ਜਿਹੜਾ ਟਾਈਪ ਟੈਸਟ ਦਾ ਸੌਫਟਵੇਅਰ ਆ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਤਿਆਰ ਕਰਕੇ ਦਿੱਤਾ ਸੀ ਪਿੱਛੇ, PEER+V ਨੂੰ ਅੱਖਰ ਜਾਂਚਕ ਜਿਹੜਾ ਸੌਫਟਵੇਅਰ ਦਾ ਨਾਮ ਹੈ। ਠੀਕ ਹੈ। ਤਾਂ ਉਮੀਦ ਹੈ ਕਿ ਪਟਿਆਲਾ ਪੰਜਾਬੀ ਯੂਨੀਵਰਸਿਟੀ ਵਿਖੇ ਹੀ ਤੁਹਾਡਾ ਟਾਈਪ ਟੈਸਟ ਜਿਹੜਾ ਲਿਆ ਜਾਣਾ। ਤੇ ਸਭ ਨੂੰ ਬੈਸਟ ਵਿਸ਼ੇਜ਼, ਸਭ ਨੂੰ ਬੈਸਟ ਆਫ ਲੱਕ। ਆਪਣੀ ਤਿਆਰੀ ਕਰਦੇ ਰਹੋ ਜੀ ਟਾਈਪ ਟੈਸਟ ਦੀ। ਠੀਕ ਹੈ। ਤਾਂ ਜਿਹੜੇ ਟਾਈਮ ਦਾ ਤੁਸੀਂ ਇੰਤਜ਼ਾਰ ਕਰ ਰਹੇ ਸੀ ਉਹ ਟਾਈਮ ਆ ਚੁੱਕਿਆ ਜੀ ਹੁਣ ਫਾਈਨਲੀ। ਤੇ ਹੁਣ ਪਰਫਾਰਮੈਂਸ ਜਿਹੜੀ ਤੁਹਾਡੇ ਹੱਥ ਹੈ, ਤੁਸੀਂ ਕਿੱਦਾਂ ਦੀ ਪਰਫਾਰਮੈਂਸ ਦੇਣੀ ਹੈ ਉਹ ਤੁਹਾਡੇ ਹੱਥ ਹੈ ਜੀ।
ਤੇ ਆਲ ਦੀ ਬੈਸਟ। ਬਾਕੀ ਅਪਡੇਟਸ ਦੀ ਨਾਲ ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।